ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਇੱਕ ਨਵੇਂ ਵਲੌਗ ਦੇ ਵਿੱਚ। ਅਤੇ ਅੱਜ ਦਾ ਵਲੌਗ ਸਟਾਰਟ, ਅਤੇ ਤੁਹਾਨੂੰ ਨਾਲੇ ਦਿਖਾਉਂਦੇ ਹਾਂ ਕੀ ਕੁਛ ਕਰਨਾ। ਚਲੋ ਆਪਾਂ ਸਟਾਰਟ ਕਰਕੇ ਟਰੈਕਟਰ ਬਾਹਰ ਕੱਢਦੇ ਹਾਂ ਅਤੇ ਨਾਲੇ ਕਰਦੇ ਹਾਂ ਫਿਰ ਮਾੜੇ ਕੁਛ ਸਟਾਰਟ। ਆਪਾਂ ਬਾਹਰ ਕੱਢ ਲਿਆ, ਦੇਖੋ ਕਿੰਨਾ ਗੰਦ ਪਿਆ ਹੋਇਆ। ਅਤੇ ਕਿਉਂਕਿ ਹੁਣ ਤੁਹਾਨੂੰ ਪਤਾ ਕੀ ਆ, ਸੀਜ਼ਨ ਦਾ ਟਾਈਮ ਆ ਅਤੇ ਇਹ ਲਾਈਟਾਂ ਤੋਂ ਬਿਨਾਂ ਸੋਹਣਾ ਸੋਹਣਾ ਜਿਹਾ ਲੱਗਦਾ ਸੀ। ਅਤੇ ਅੱਜ ਆਪਾਂ ਕਰਨ ਲੱਗੇ ਹਾਂ ਮੋਡੀਫਿਕੇਸ਼ਨ ਲਾਈਟਾਂ ਦੀ। ਇਹਦੇ 'ਤੇ LEDਆਂ ਲਾਵਾਂ ਨੀਚੇ, ਅਤੇ ਨਾਲੇ ਤੁਹਾਨੂੰ ਦਿਖਾਉਂਦੇ ਹਾਂ ਕਿਹੜੀਆਂ LEDਆਂ ਨੇ। ਤੁਹਾਨੂੰ ਪਹਿਲਾਂ ਸਮਾਨ ਦਿਖਾਉਂਦੇ ਹਾਂ ਅਤੇ ਆਪਾਂ ਨਾਲੇ ਕਿਵੇਂ ਲੱਗਦੀਆਂ ਤੁਹਾਨੂੰ ਦਿਖਾਉਂਦੇ ਹਾਂ ਸਾਰਾ ਪ੍ਰੋਸੀਜਰ। ਬਣੇ ਰਿਹਾ ਵਲੌਗ ਨਾਲ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਹੜੇ ਨਵੇਂ ਆਏ ਨੇ, ਅਤੇ ਪਹਿਲਾਂ ਆਈਕਨ ਜ਼ਰੂਰ ਦੱਬ ਲਓ, ਤੁਹਾਨੂੰ ਅੱਗੇ ਬਹੁਤ ਵਧੀਆ ਵਧੀਆ ਵਲੌਗ ਮਿਲਣਗੇ। ਚਲੋ ਜੀ, ਕਰਦੇ ਹਾਂ ਸਟਾਰਟ, ਬਣੇ ਰਿਹਾ ਵਲੌਗ ਨਾਲ ਜੀ। ਆਪਾਂ ਨੀਲੀਆਂ ਲਿਆਂਦੀਆਂ ਨੇ, ਇਹ ਹੈਗੇ ਨੇ 20 ਪੀਸ ਅਤੇ ਵਾਈਟ 20 ਪੀਸ ਨੇ। ਤਾਰ ਲਿਆਂਦੀ ਆ ਫੈਬਰਿਕ ਕਟਾਈ ਰੋਡ ਨੇ ਜੀ, ਅਤੇ ਇਹ ਹੈਗਾ ਫਲੈਸ਼ਰ, ਠੀਕ ਹੈ। ਅਤੇ ਇਹਦੀ ਤੁਹਾਨੂੰ ਵਾਇਰਿੰਗ ਵੀ ਦਿਖਾਵਾਂਗੇ ਆਪਾਂ ਕਿਸ ਤਰ੍ਹਾਂ ਕੰਮ ਕਰਦਾ ਇਹ, ਅਤੇ ਬਾਕੀ ਪਾਇਪ ਵਗੈਰਾ ਜੋ ਡਬਲ ਟੇਪ ਵਗੈਰਾ ਉਹ ਲਿਆਂਦੀ ਹੋਈ ਆ। ਅਤੇ ਇਹ 20 ਪੀਸ ਨੇ ਜੀ, ਤੁਸੀਂ ਦੇਖ ਸਕਦੇ ਹੋ। ਅਤੇ ਆਪਾਂ ਇਹ ਨੀਚੇ ਲਾਉਣੇ ਆ ਅਤੇ ਨਾਲੇ ਬਲਿਊ ਲਾਉਣੀਆਂ ਨੇ ਕਿਹੜੀਆਂ ਪਈਆਂ ਨੇ। ਚਲੋ ਕਰਦੇ ਹਾਂ ਸਟਾਰਟ ਜੀ, ਬਣੇ ਰਹੋ। ਪਹਿਲਾਂ ਤਾਂ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਨਾ ਕੱਟ ਕੇ ਅਲੱਗ ਅਲੱਗ ਕਰ ਲਾਂਗੇ, ਅਤੇ ਇੱਕ ਲਾਈਨ ਚੈਨ ਜੀ ਬਣ ਜੂ। ਉਸ ਤੋਂ ਬਾਅਦ ਫਿਰ ਆਪਾਂ ਨੀਚੋਂ ਉਹਨਾਂ ਨੂੰ ਸਾਫ਼ ਕਰਕੇ ਅਤੇ ਨਾਲ ਵਾਇਰਿੰਗ ਵਗੈਰਾ ਕਨੈਕਟ ਕਰਕੇ ਫਿਰ ਉਸ ਤੋਂ ਜੋੜਾਂਗੇ। ਆ ਜਾਓ ਜੀ, ਕਰੀਏ ਪਹਿਲਾਂ ਪਹਿਲਾਂ ਇਹਦੀ ਵਾਇਰਿੰਗ ਕਰਦੇ ਹਾਂ, ਵੱਢਦੇ ਹਾਂ ਇਹਨਾਂ ਨੂੰ, ਅਤੇ ਫਿਰ ਤੁਹਾਨੂੰ ਕਰਦੇ ਹਾਂ ਵਾਇਰਿੰਗ ਇਹਦੀ। ਤੁਹਾਨੂੰ ਵਿਊ ਵੀ ਦਿਖਾਵਾਂਗੇ ਕਿਵੇਂ ਚੱਲਦੀਆਂ ਨੇ ਜੀ। ਆਪਾਂ ਇਹ ਅਲੱਗ ਅਲੱਗ ਕਰ ਲਈਆਂ ਸਾਰੀਆਂ ਕੱਟ ਕੇ, ਅਤੇ ਇਸੇ ਤਰ੍ਹਾਂ ਹੀ ਆਪਾਂ ਹੁਣ ਉਹ ਬਲਿਊ ਨੂੰ ਕਰ ਲਈਏ, ਠੀਕ ਹੈ। ਅਤੇ ਨਾਲੇ ਫਿਰ ਉਸ ਤੋਂ ਬਾਅਦ ਜਿਹੜੇ ਆਪਣੇ ਤਾਰਾਂ ਨੇ ਇਹਨਾਂ ਵਿੱਚ ਸੈਂਟਰ 'ਚ ਜਾਂ ਵਾਲੀਆਂ, ਇਹਨਾਂ 'ਤੇ ਟੇਪ ਕਰਾਂਗੇ ਤਾਂ ਜੋ ਕੋਈ ਟਰੈਕਟਰ ਚੱਲਦੇ ਹੋਏ ਸਪਾਰਕਿੰਗ ਜਾਂ ਕੋਈ ਤਾਰ ਟੁੱਟਣ ਦਾ ਕੋਈ ਖਤਰਾ ਨਾ ਰਹੇ। ਅਤੇ ਉਸ ਤੋਂ ਬਾਅਦ ਫਿਰ ਇਹਨਾਂ ਨੂੰ ਇੰਸਟਾਲ ਕਰਾਂਗੇ ਟਰੈਕਟਰ ਦੇ ਨੀਚੇ ਜੀ। ਅਤੇ ਨਾਲੇ ਤੁਹਾਨੂੰ ਸਾਰਾ ਪ੍ਰੋਸੀਜਰ ਦੱਸਾਂਗੇ ਕਿੱਥੇ ਕਿੱਥੇ ਲਾਉਣੀਆਂ ਨੇ, ਅਤੇ ਕਿਉਂਕਿ ਕੁਝ ਪਾਰਟ ਕਿਵੇਂ ਇਹ ਹੁੰਦੀ ਹੈ ਨਾ 3M ਟੇਪ, ਜਿੱਥੇ ਤੇਲ ਹੋਵੇ, ਤੇਲ ਦੀ ਸਲਾਬ ਜਾਂ ਕੁਛ ਵੀ ਆਉਂਦਾ ਹੋਵੇ, ਉੱਥੇ ਇਹ ਖੜਦੀ ਨਹੀਂ ਹੈਗੀ, ਅਤੇ ਉੱਥੇ ਲਾਉਣ ਦਾ ਕੋਈ ਫਾਇਦਾ ਵੀ ਹੈ ਨਹੀਂ। ਅਤੇ ਆਪਾਂ ਸੁੱਕੇ ਸੁੱਕੇ ਪਾਰਟ 'ਤੇ ਲਾਵਾਂਗੇ ਅਤੇ ਨਾਲੇ ਵਿਊ ਵਧੀਆ ਆਵੇ ਜਿਹੜਾ ਉਹ ਤੁਹਾਨੂੰ ਦਿਖਾਵਾਂਗੇ। ਚਲੋ ਪਹਿਲਾਂ ਆ ਵੀ ਕਰ ਦਈਏ, ਉਸ ਤੋਂ ਬਾਅਦ ਫਿਰ ਮਿਲਦੇ ਹਾਂ ਤੁਹਾਨੂੰ। ਅਤੇ ਆਪਾਂ ਇਹ ਵੀ ਖੋਲ੍ਹ ਲਈ, ਅਤੇ ਮੈਨੂੰ ਲੱਗਦਾ ਆਪਣੇ ਲਾਈਟਾਂ ਘੱਟ ਜਾਣੀਆਂ ਨੇ, ਅਤੇ ਜੇ ਆਪਾਂ ਨੂੰ ਹੋਰ ਲੋੜ ਪਈ ਤਾਂ ਆਪਾਂ ਹੋਰ ਲਿਆਵਾਂਗੇ ਅੱਡੇ ਤੋਂ। ਅਤੇ ਹੁਣ ਕਾਫੀ ਗਰਮੀ ਹੋ ਚੱਲੀ ਜੀ, ਅਤੇ ਮੱਛਰ ਵੀ ਹੋ ਜਾਣਾ ਹੁਣ, ਅਤੇ ਇਸ ਤੋਂ ਜਲਦੀ ਜਲਦੀ ਆਪਾਂ ਕੰਮ ਨਿਬੇੜੀਏ ਅਤੇ ਕਰਦੇ ਕੰਮ ਸਟਾਰਟ ਫਿਰ ਜੀ ਹੁਣ। ਓ ਗਾਇਜ਼, ਆਪਾਂ ਸਰ ਟੇਪ ਕਰਤੇ ਸਾਰੇ ਜੋ ਵਾਇਰਸ ਨੂੰ, ਅਤੇ ਇਸ ਤੋਂ ਬਾਅਦ ਹੁਣ ਆਪਾਂ ਇਹਨਾਂ ਨੂੰ ਇੰਪਲੀਮੈਂਟ ਕਰਾਂਗੇ ਟਰੈਕਟਰ ਦੇ ਨੀਚੇ। ਬਟ ਪਹਿਲਾਂ ਨਾ ਆਪਾਂ ਟਰੈਕਟਰ ਦੇ ਨੀਚੋਂ ਸਾਫ਼ ਕਰਨਾ ਪੈਣਾ ਆਪਾਂ ਨੂੰ ਸਭ ਕੁਛ, ਦੇਖੋ ਕਿੰਨਾ ਖਰਾਬ ਆ। ਅਤੇ ਵੈਸੇ ਤਾਂ ਆਪਣਾ ਇੰਨਾ ਖਰਾਬ ਨਹੀਂ ਹੈਗਾ, ਇਹ ਸਾਫ਼ ਕਰਕੇ ਕੱਪੜਾ ਫਿਰ ਕੇ ਅਤੇ ਗਿੱਲਾ ਜੀ। ਉਸ ਤੋਂ ਬਾਅਦ ਫਿਰ ਇਹਨਾਂ ਨੂੰ ਚਿਪਕਾਵਾਂਗੇ ਚਿਪਕਾਵਾਂਗੇ ਉੱਥੇ ਉੱਥੇ ਜਿੱਥੇ ਕਹਿੰਦਾ ਮਤਲਬ ਵੀ ਇਲੈਕਟ੍ਰੋਨ ਤੇਲ ਨਹੀਂ ਹੋਊਗਾ, ਇੱਕ ਇੱਥੇ ਤੇਲ ਹੈ ਨਹੀਂ ਇੱਥੇ ਬਿਲਕੁਲ ਵੀ। ਆਪਣੇ ਵੈਸੇ ਸਾਰਾ ਸਾਫ਼ ਆ, ਨੀਚੋਂ ਤੇਲ ਕਿਤੇ ਨਹੀਂ ਹੈਗਾ, ਤਕਰੀਬਨ ਸਾਰੇ ਲੱਗ ਹੀ ਜਾਣਗੀਆਂ, ਫਿਰ ਟੁੱਟਵੀਆਂ ਲਵਾਂਗੇ ਸਾਰੇ। ਚਲੋ ਬਣੇ ਰਹੋ ਬਲੌਗ ਨਾਲ ਜੀ, ਅਤੇ ਕਰਦੇ ਹਾਂ ਫਿਟਿੰਗ ਸਟਾਰਟ। ਇੱਕ ਤਾਂ ਗਰਮੀ ਬਹੁਤ ਆ, ਫਿਰ ਹਨੇਰਾ ਹੋ ਜਾਣਾ, ਫਿਰ ਮੱਛਰ ਹੋ ਜਾਣਾ ਜੀ, ਉਦੋਂ ਪਹਿਲਾਂ ਪਹਿਲਾਂ ਆਪਾਂ ਕੰਮ ਨਿਬੇੜੀਏ। ਚਲੋ ਬਣੇ ਰਹੋ ਜੀ। ਲਓ ਜੀ, ਅਤੇ ਆ ਲਓ ਫੈਬਰਿਕ ਲਾਤੀ ਆਪਾਂ ਇਹਨੂੰ, ਫੈਬਰਿਕ ਲਾਉਣ ਤੋਂ ਬਾਅਦ ਇਹ ਆਪਾਂ ਚਿਪਕਾ ਦਾਂਗੇ ਜੀ। ਇਹਨੂੰ ਫੜ ਕੇ ਇਸ ਤਰ੍ਹਾਂ ਐਂ ਚਿਪਕ ਜੋ, ਦੇਖੋ ਜੀ। ਅਤੇ ਹੁਣ ਆਪਾਂ ਚਿਪਕਾ ਲਈਏ, ਫਿਰ ਉਸ ਤੋਂ ਬਾਅਦ ਤੁਹਾਨੂੰ ਮਿਲਦੇ ਹਾਂ ਇਹ ਕਰਕੇ ਨਿਬੇੜ ਕੇ। ਲਓ ਜੀ, ਅਤੇ ਇੱਧਰ ਨੀਚੇ ਲੱਗ ਗਈਆਂ ਬਲਿਊ ਲਾਈਟਸ,
बस बैक साइड के एंड वाले पार्ट रह गई, लाइट लग दिखाने इस देखो बैक साइड तो रह गई, तो नेरा काफ़ी हो गया, तो इस तुम तो लाइट लगा के दिखाने, तो इसका काम चले मच्छर काफ़ी हो गया, ये बिना काम चलना नहीं है, तो कम नमेट जाइए फिर सू दिखाने सारी वायरिंग, तो नाल ही सू फस्ट व्यू दिखावे नाइट व्यू, सब तो पहला थोड़े लिए बने रहो ब्लॉग न, तो चैनल में सबसक्राइब जरूर कर दो जी, तो लाइक बटन भी जरूर थंबनेल दब दो, तो कमेंट भी जरूर करके दस्यो किवें लगी फिटिंग, तो किवें लगे व्यू। आपां हाफ लाइट्स चलाती जी, नीलियां लाइटा अपने लग गई सी, तो देखो ना इस व्यू चानण होंगी ना अत, तो हले तो एक ही लाइया ने हले वाइट रहिंदियां ने, तो लाइट लाइए देखो वाइट लाइटा रह दी हले कलियां ब्ल्यू लगिया ने, देख सकते चानण देख सकते हो कि, इस तो बाद हम आप वाइट चान वाइट भी लगा दीए, तो मिलते हैं जे वधिया लगियां ने जी, तो लाइक तो इस चैनल में सबसक्राइब जरूर कर लो, थोड़ी मिशन मोटीवेशन बहुत जरूरत है तुहाडे दी, बने रहो ब्लॉग नाल। एक बार टेस्टिंग हो गई है, तो लसन दिखाने एक बार नीचे देखो ब्ल्यू भी चल दिया ने वाइट भी चल दिया ने, तो वायरिंग वगैरह कंप्लीट हो गई है, तो एक बार कच्ची वायरिंग आ, तो पिछे चेक कर लो, तो इस तो बाद हुण इह वायरिंग फुल करके तो आप चेंजर ला दीए, फिर सू दिखाने उस तो बाद फाइनल लुक, मिल बने रहो ब्लॉग नाल जी, तो उही गल जी चैनल नू सबसक्राइब जरूर करो, बहुत ज़्यादा मोटिवेशन की लोड़ है जी। तो हुण आपां चेंजर फिट करन लगे हां, लाइटां तां फिट हो गईआं सी, तो इहदी मेन तो आऊगी रैड आ जो, तो एक मिनट लाइट ऑन कर लां, पहला जो रैड वायर आ ये मेन है इहदी, तो आ ब्लैक अर्थ आ, तो एक जाऊगी ब्ल्यू वायर नू एक जाऊगी वाइट नू, ठीक है जी, जो तुम दिखाने सू चला के इस तो बाद फिट होने तो बाद, लो जी फिटिंग अपनी हो गई, तो आ चेक करो लो जी, दस्यो फिर किवें आ हुण गलबात, लो जी करो चेक बुरो वाइट ते ब्लू, तो आप लाया जी अच्छा, तो कई मूड हो जाते ने स्लो आ, इस तो बाद तेज हो जाता, तो इस तो बाद एक ये चार मूड ने जी, तो एक तो दोनों खड़े रहनगे, एक बाय टर्न वो चलनगे, सैकेंड मूड हैगा जी फ्लैशर मारदा, ठीक है चार मूड ने जी, ये लो जी आज ये सी अपना अज का ब्लॉग, तो हम अगले ब्लॉग में टायरों में भी करांगे मॉडिफिकेशन, तो आगे भी करांगे, आज नेरा ज़्यादा हो गया सी इसलिए अस अज इन्ना की, मिलते हैं आप अगले ब्लॉग थोनों दिखाने तो रेडी रिएक्शन, लो जी देख देख मेरे है इन्हें चेंजर लाया जी, वह कि लगता होंगे व्डिया से अपने, हाँ ये चार मूड ने ये, तो एक तो ये दोनों कट्ठे चलते रहेंगे रेगूलर, तो एक हूँ आगे चलता एक फ्लैशर आ, इतों चेंज हो जाते आ देखो एक आ मूड वा, ठीक है तो चौथा मूड हो तो एक हो सी, वाह सिर्फ एक जगती है,
ਆਹ ਚੀਜ਼ ਵਧੀਆ ਟੇਕ ਕੇ ਚੱਲਦਾ ਕਿਵੇਂ ਲੱਗਿਆ ਜੀ ਨਹੀਂ ਜੀ ਇਹ ਤਾਂ ਹਲੇ ਉਹ ਲਾਈ ਆ ਫੈਵੀਕਵਿਕ ਫੈਵੀਕਵਿਕ ਲਾਈ ਆ ਅਤੇ ਬਾਕੀ ਜਦੋਂ ਆਇਆ ਸੀਜ਼ਨ ਦਾ ਟਾਈਮ ਹੋਊਗਾ ਪਾਣੀ ਪੂਣੀ ਦਾ ਉਦੋਂ ਲਾ ਦਿਆ ਕਰਾਂਗੇ ਇਹਨਾਂ ਨੂੰ ਉਹ ਤਾਂ ਇਕੱਲੀ ਉਹੀ ਆ 2M 3M ਟੇਪ ਹੀ ਆ 3M ਟੇਪ ਲਾ ਦਿਆ ਕਰਾਂਗੇ ਬਸ ਇਕੱਲੀ ਹੁਣ ਇੱਕਣੀ ਆ ਟਾਇਰਾਂ 'ਚ ਰਹਿ ਗਏ ਲਾਉਣ ਵਾਲੇ ਵਾਈਟ ਅਤੇ ਬਲਿਊ ਦੋਨੇ ਪਾਸੇ ਸੋਹਣੇ ਲੱਗਦੀ ਆ ਜੀ ਚਲੋ ਚਲੋ ਠੀਕ ਹੈ ਜੀ ਅਤੇ ਹੁਣ ਵੱਜ ਗਏ 9:30 ਵੱਜ ਕੇ ਅਤੇ ਰੋਟੀ ਪਾਣੀ ਕੁਛ ਨਹੀਂ ਖਾਧਾ ਸੀ ਅਤੇ ਹੁਣ ਖਾ ਕੇ ਤੁਹਾਨੂੰ ਮਿਲਦੇ ਹਾਂ ਦੇਖੋ ਕਿੰਨਾ ਗੰਦ ਪਿਆ ਅਤੇ ਆਹ 1-2 ਬੱਚੀਆਂ ਹੋਈਆਂ ਨੇ ਅਤੇ ਕੁਛ ਆਹ ਬੱਚੀਆਂ ਹੋਈਆਂ ਨੇ ਦੇਖੋ ਆਪਾਂ ਕੀ ਗਾ ਕੀ ਕਿੰਨਾ ਗੰਦ ਪਾਤਾ ਜੀ ਦੇਖੋ ਆ ਜਾ ਦੇਖ ਕਿਹਾ ਲੱਗ ਰਿਹਾ ਵਧੀਆ ਲੱਗ ਰਿਹਾ ਪੱਕੀ ਬਾਤ ਹੈ ਪੱਕੀ ਬਾਤ ਹੈ ਅਭੀ ਤੋ ਲਗੇਗਾ ਔਰ ਅਭੀ ਤੋ ਔਰ ਲਗੇਗਾ ਅਭੀ ਤੋ ਇਸਮੇ ਲਗੇਗਾ ਤਬ ਜਾ ਕੇ ਬਾਤ ਬਣੇਗਾ ਕਾਮ ਕੇ ਟਾਈਮ ਤੂੰ ਭਾਗ ਗਿਆ ਹੈ ਕਾਮ ਕੇ ਟਾਈਮ ਤੂੰ ਭਾਗ ਗਿਆ ਚਲੋ ਚਲ ਰੋਟੀ ਖਾ ਲਓ ਵੀ ਚਲੋ ਚੈੱਕ ਕਰੋ ਜੀ ਅਤੇ ਕਰ ਦਈਏ ਸਮਾਨ ਇਕੱਠਾ ਅਤੇ ਫਿਰ ਤੁਹਾਨੂੰ ਮਿਲਦੇ ਹਾਂ ਸੁਬਹਾ ਅੱਜ ਦੇ ਵਲੋਗ 'ਚ ਇੰਨਾ ਹੀ ਅਤੇ ਕੱਲ੍ਹ ਨੂੰ ਇਹਦੀ ਮੋਡੀਫਿਕੇਸ਼ਨ ਕਰਾਂਗੇ ਕੁਛ ਨਾ ਕੁਛ ਇਹਦੇ ਵਿੱਚ ਵੀ ਲਾਈਟਾਂ ਲਾਵਾਂਗੇ ਸੇਮ ਇਸੇ ਤਰ੍ਹਾਂ ਹੀ ਅਤੇ ਬਟ ਉਹ ਸ਼ਾਇਦ ਪਰਮਾਨੈਂਟ ਚੱਲਦੀਆਂ ਰਹਿਣਗੀਆਂ ਚਲੋ ਠੀਕ ਹੈ ਜੀ ਮਿਲਦੇ ਹਾਂ ਅਗਲੇ ਵਲੋਗ 'ਚ ਧੰਨਵਾਦ ਚਲੋ ਠੀਕ ਹੈ ਜੀ ਅਤੇ ਹੁਣ ਰਾਤ ਕਾਫੀ ਹੋ ਗਈ 9:30 ਵੱਜ ਗਏ ਜੀ ਅਤੇ ਹੁਣ ਸਾਰੇ ਘਰ ਦੇ ਰੌਲਾ ਪਾ ਰਹੇ ਨੇ ਅਤੇ ਹੁਣ ਅਗਲੀ ਵਲੋਗ ਇੰਨਾ ਅਤੇ ਇਹਦੇ ਦੇ ਵਿੱਚ ਕੁਛ ਹੋਊਗਾ ਇੱਕ ਸ਼ੋਅ ਦੇ ਵਿੱਚ ਅਤੇ ਬਣੇ ਵੀ ਹੋਈ ਵਲੋਗਾਂ ਨਾਲ ਅਤੇ ਚੈਨਲ ਨੂੰ ਸਬਸਕ੍ਰਾਈਬ ਵੀਡੀਓ ਨੂੰ ਲਾਈਕ ਅਤੇ ਥੰਮ ਦਾ ਬਟਨ ਜ਼ਰੂਰ ਦੱਬ ਕੇ ਜਾਇਓ ਜੀ ਇੰਨਾ ਮੋਟੀਵੇਸ਼ਨ ਮਿਲਦਾ ਅਤੇ ਸਾਡੀ ਵੀਡੀਓ ਨੂੰ ਅੱਗੇ ਰੀਚ ਮਿਲਦੀ ਹੈ ਜੀ ਚਲੋ ਅੱਗੇ ਧੰਨਵਾਦ ਜੀ।